ए जनाब गड्डी आई खड़ी है, ए देखो ए लिखा करे यूट्यूब चैनल मलंगी ट्रांसपोर्ट, सब्सक्राइब करें, शुक्रिया। ये गड्डी अपने दोस्त ते हुंदी है, उनको असा ऐसे मिलन चैन। वैसे भी ये बलवाल देन, क्योंकि बलवाल वाले लोगों नाल साको वैसे ही दिलू मोहब्बत है। भाई जन केड़े मुल्क के जरांदे आवे? मलेशिया दे विच। अस्सलाम वालेकुम दोस्तों, क्या हाल चाल है जी? ठीक ठाक, खैर खैरियत दोस्तों? उम्मीद करें ना तुसा ठीक हो, सो मैं भी ठीक हाँ, अल्लाह का शुक्र है। भाई जान तुहाडा भरा नवी वीडियो गिन के हाजिर थे, उम्मीद करें ना वीडियो तुहाकू जरूर पसंद आसी। अगर वीडियो पसंद आवे चैनल सबसक्राइब जरूर करने। भाई जान मुल्तान बैठे हैं बहावलपुर चौक के उत्ते, गड्डी का काम कराए वो तुसा पहले वीडियो के डिठे गया था मुल्तान बहावलपुर चौक दे आते माल मिलिया कह नहीं। भाई जान पूरी दिहाड़ी थी गुजर गई है, ते ए 97-96 आ गई है। भाई इजाज साहब हो रही है बैठे, 96-97 के मैं बैठा हूँ। डूए गड्डी असाई तीन मौजूद खड़े हैं, तो अगे इकट्ठे गए से चक्कर ला, तो अगू पिछू दी गया से रस्ते दे, मैं पहले आ गया पिछे आए, ये हूँ पहुंचे आके। तो भाई जान अड्डे वाले रबता की बैठे थे, वो आते भाई कल लोड करवे सा नाल रामने। भाई जान रात अज की साड़ी थी वीडियो मुकम्मल देखनी है। ये जनाब ये गड्डी खड़ी है 97-96, ये अपनी गड्डी खड़ी है। रात भाई जान होनी थी गुजरे सो सवेरे दे दें, क्या माल मिलते साको। ए भाई जान गड्डी आई खड़ी है फैसलाबादू, ये देखो ये फैसलाबाद आला नरगल बूज है, जड़ा पहले तो इंदी वीडियो दिठी आई। सलीम एयर कैलेंडर खोल दे, असा टुरने हुण। चलो हवा तो बदरी जा चेक कर दे, अगू 140 पिछू 150। एक काम करा वन आई खड़ी है फैसलाबाद वाली, ए अपन गड्डियां खड़ी है जनाब। इजाज भाई तो मैं वेंदे पे अंदर अड्डिया च पहुंच गए हैं, तो असा जनाब बिल्टी गिनन वेंदे पे हैं। बाबे शाह ते अड्डे तो असा बिल्टी गिननी है हट्टी दी, फोन करें दा बैठे आओ भाई माल है, ते असा उतो चढ़े हैं रक्षे ते विहाड़ी चौक लथे हैं, ते उतो असा पैदल टुरे वदे हैं हुण। दुआ कराए अल्लाह करम करे सी इंशाल्लाह। ए जनाब पहुंचे हैं अड्डे ते, नेड़े आ गए हैं। ए आ गए हैं जी अड्डे च, ए बाबे और बैठे जी। बाबा जी अस्सलाम वालेकुम, क्या हाल है जी? भाई जान खैरियत? ए जनाब गड्डी आई खड़ी है, ए देखो ए लिखा करे यूट्यूब चैनल मलंगी ट्रांसपोर्ट, सब्सक्राइब करें, शुक्रिया। ये गड्डी अपने दोस्त ते हुंदी है, उनको असा ऐसे मिलन, ते उनको फोन करें ने पता करें ने कित्थां है। भलवाल चो आई है गड्डी, ते ए अली शेर वलाना, तुसा कमेंट पढ़ते हो सो ऊं भी रा दी गड्डी है। आ देखो ये किड्डे हैं, ये तो खुलाई पेन काम शाम। मेरे आजाद वीजा ठीक है, किस मेरे को एक साल का वीजा होता है, जिस टाइम मेरा दिल करे मैं जा सकता हूं। जिस टाइम दिल करे जा सकता हूं, जाने का प्रोग्राम है या नहीं है?
ਇਹ ਤਾਂ ਸਵਾਲ ਜਾਣਦੇ ਕੋਈ ਪਤਾ ਨਹੀਂ ਵੈਸੇ ਜਾਣਾ ਪਏਗਾ ਇੱਥੇ ਪਾਕਿਸਤਾਨ 'ਚ ਜਿਤਨੀ ਮਹਿੰਗਾਈ ਹੈ ਨਾ ਉਸ ਹਿਸਾਬ ਨਾਲ ਨਹੀਂ ਲੱਗ ਰਿਹਾ ਕਿ ਇੱਥੇ ਰਹਿਣ ਹੋਏਗਾ ਸਹੀ ਹੋ ਗਿਆ ਇੱਕ ਵਾਰੀ ਜਾਣਾ ਪੈਣਾ ਅੱਛਾ ਤੇ ਹੁਣ ਇੱਥੇ ਕੀ ਕਰਾ ਰਹੇ ਹੋ ਗੱਡੀ ਦਾ ਸਵਾਲ ਜੀ ਗੱਡੀ ਦੀ ਲੀਕਿੰਗ ਸੀ ਠੀਕ ਹੈ ਅੱਛਾ ਜੀ ਜੈਨ ਵਗੈਰਾ ਲੀਕ ਸਨ ਗੱਡੀ ਦਾ ਟੈਪਟ ਕਵਰ ਦਾ ਜੈਨ ਲੀਕ ਸੀ ਸਹੀ ਹੈ ਉਸ ਤੋਂ ਬਾਅਦ ਥੋੜ੍ਹੀ ਭਾਰੀ ਸੀ ਅਤੇ ਇਹਦਾ ਗੋਡੇ ਛੋਟਾ ਜਨਾਬ ਉਹ ਸੈੱਟ ਕਰਾ ਰਹੇ ਹਾਂ ਠੀਕ ਹੈ ਸਹੀ ਹੈ ਅਤੇ ਨਿੱਕੇ ਨਿੱਕੇ ਕੰਮ ਨੇ ਲੀਕਿੰਗ ਸ਼ੀਕਿੰਗ ਹੋ ਗਿਆ ਕੋਈ ਬ੍ਰੇਕ ਸ਼ਰੇਕ ਦਾ ਇਸ ਤਰ੍ਹਾਂ ਗੱਡੀ ਕਿਉਂਕਿ ਹੁਣ ਜਾਣਾ ਖਰਬੂਜ਼ੇ 'ਤੇ ਅੱਛਾ ਜੀ ਅਤੇ ਫਿਰ ਗੱਡੀ ਨੂੰ ਇੱਕ ਵਾਰੀ ਯੈਸ ਕਰਾ ਰਹੇ ਉੱਧਰੋਂ ਕੀ ਪਾ ਕੇ ਆਇਓ ਬਲਵਾਲ ਤੋਂ ਉੱਥੋਂ ਅਸੀਂ ਟਾਇਲਾਂ ਲੱਦ ਕੇ ਆਏ 13 ਚੱਕ ਵੀ ਤੋਂ 13 ਚੱਕ ਜੋ ਟਾਇਲਾਂ ਅੱਛਾ ਸਮਝ ਗਿਆ ਮੈਂ ਉਸਤਾਦ ਜਵੇਦ ਦੇ ਘਰ ਦੇ ਕੋਲ ਹਾਂ ਜੀ ਹਾਂ ਜੀ ਮੈਂ ਵੀ ਇੱਕ ਦੋ ਵਾਰੀ ਉੱਥੋਂ ਲਾਤਾ ਹੈ ਚੈਨਾ ਫੈਕਟਰੀ ਏਰੀਆ 'ਚ ਚੈਨਾ ਫੈਕਟਰੀ ਦੀ ਫੈਕਟਰੀ ਏਰੀਆ 'ਚ ਠੀਕ ਹੋ ਗਿਆ ਅਜੇ ਤੇ ਮੁਲਤਾਨ ਖਾਲੀ ਕੀਤੀਆਂ ਜੀ ਮੁਲਤਾਨ ਖਾਲੀ ਕੀਤੀ ਹੁਣ ਕੰਮ ਕਾਜ ਕਰਾ ਕੇ ਸਿੰਧ ਜਾਓਗੇ ਇਨਸ਼ਾਅੱਲਾ ਚਲੋ ਅੱਲਾ ਤੁਹਾਨੂੰ ਕਾਮਯਾਬੀ ਦੇਵੇ ਆਮੀਨ ਤੇ ਖੁਸ਼ੀ ਹੋਈ ਹੈ ਤੁਸੀਂ ਸਾਡੇ ਮੁਲਤਾਨ 'ਚ ਆਇਓ ਮਗਰ ਤੋਂ ਸਾਡੇ ਕੋਲ ਘਰ ਚੱਲਦੇ ਪਿੰਡ ਚੱਲਦੇ ਫਿਰ ਸਾਜੀ ਇਨਸ਼ਾਅੱਲਾ ਜ਼ਿੰਦਗੀ ਰਹੀ ਮੈਂ ਤੁਹਾਡੇ ਕੋਲ ਆਵਾਂਗਾ ਹੁਣ ਰੋਜ਼ੇ ਨੇ ਠੀਕ ਰੋਜ਼ੇ ਵਿੱਚ ਮੈਂ ਰੋਜ਼ਾ ਨਹੀਂ ਛੋੜਦਾ ਠੀਕ ਮਾਸ਼ਾਅੱਲਾ ਮਾਸ਼ਾਅੱਲਾ ਮੇਰਾ ਅਲਹਮਦ ਕੱਲ ਵੀ ਸੀ ਅੱਜ ਵੀ ਰੋਜ਼ਾ ਰੱਖਿਆ ਮਾਸ਼ਾਅੱਲਾ ਅੱਲਾ ਕਾਮਯਾਬੀ ਦੇਵੇ ਨਾ ਫਿਰ ਥੋੜਾ ਰੋਜ਼ਿਆਂ ਤੋਂ ਬਾਅਦ ਇਨਸ਼ਾਅੱਲਾ ਜਿਹੜਾ ਨਾ ਮੈਂ ਫਿਰ ਆਇਆ ਤੇ ਮੈਂ ਤੁਹਾਨੂੰ ਜ਼ਰੂਰ ਘਰ ਵੀ ਇਨਸ਼ਾਅੱਲਾ ਮਿਲ ਕੇ ਆਵਾਂਗਾ ਮਾਸ਼ਾਅੱਲਾ ਅੱਛਾ ਤੇ ਹੋਰ ਕੋਈ ਮੇਰੇ ਲਾਇਕ ਬਸ ਤੁਸੀਂ ਦੁਆ ਕੀਤੀ ਕਰੋ ਕਿਸੇ ਕਿਸਮ ਦਾ ਕੋਈ ਮਸਲਾ ਹੋਵੇ ਨਾ ਜਨਾਬ ਆਪਣਾ ਮੁਲਤਾਨ ਤੁਹਾਡਾ ਆਪਣਾ ਘਰ ਹੈ ਬਿਲਕੁਲ ਇਨਸ਼ਾਅੱਲਾ ਤੁਹਾਡਾ ਆਪਣਾ ਸ਼ਹਿਰ ਹੈ ਇੱਥੇ ਕੋਈ ਮਸਲਾ ਮਸਲਾ ਹੈ ਤੋਵੇ ਤੇ ਤੁਸੀਂ ਆਪਣਾ ਬਸ ਤੁਸੀਂ ਦੁਆ ਕਰ ਦਿੱਤੀ ਕਰੋ ਅੱਲਾਹ ਤਾਲਾ ਦਾ ਬੜਾ ਮੇਰੀਆਂ ਦੁਆਵਾਂ ਤੇਰੇ ਨਾਲ ਨੇ ਦੁਆਵਾਂ ਦੀ ਯਾਦ ਰੱਖਿਓ ਇਨਸ਼ਾਅੱਲਾ ਮੇਰੀਆਂ ਦੁਆਵਾਂ ਤੇਰੇ ਨਾਲ ਨੇ ਅੱਲਾਹ ਤੁਹਾਨੂੰ ਸਾਡੇ ਲਈ ਕੋਈ ਇਨਕਮ ਹੋਵੇ ਠੀਕ ਹੈ ਸੀ ਫਿਰ ਵੀ ਯਾਦ ਰੱਖੋ ਬਸ ਤੁਹਾਡੀ ਮੁਹੱਬਤਾਂ ਦੀ ਜ਼ਰੂਰਤ ਹੈ ਤੇ ਵੀਡੀਓ ਵੇਖਣ ਵਾਲਿਆਂ ਨੂੰ ਪੈਗਾਮ ਦੇਵਾਂਗਾ ਭਾਈ ਜਾਨ ਮਿਹਰਬਾਨੀ ਕਰਿਆ ਕਰੋ ਕਮੈਂਟ ਕੀਤੇ ਕਰੋ ਅੱਛੇ ਅੱਛੇ ਉਸ ਤੋਂ ਬਾਅਦ ਵੀਡੀਓ ਨੂੰ ਲਾਈਕ ਕੀਤੇ ਕਰੋ ਉਸ ਤੋਂ ਬਾਅਦ ਉਸਤਾਦ ਮਲੰਗੀ ਦੇ ਚੈਨਲ ਨੂੰ ਜਿਹੜਾ ਵੇ ਨਾ ਸਬਸਕ੍ਰਾਈਬ ਕਰੋ ਮਿਹਰਬਾਨੀ ਠੀਕ ਹੈ ਤੁਹਾਡੀ ਗੱਡੀ ਦੇ ਪਿੱਛੇ ਵੀ ਮੈਂ ਵੇਖ ਲਓ ਤੁਹਾਡੀ ਜੀ ਬਿਲਕੁਲ ਉਹ ਮੈਂ ਤਸਵੀਰ ਸਪੈਸ਼ਲ ਪਲੇਟ ਤੇ ਤੁਹਾਡਾ ਨਾਮ ਲਿਖਾਇਆ ਹੈ ਮਿਹਰਬਾਨੀ YouTube ਚੈਨਲ ਮਲੰਗੀ ਟਰਾਂਸਪੋਰਟ ਇਹ ਤੁਹਾਡੀ ਮੁਹੱਬਤ ਹੈ ਨਾ ਇਹ ਸਾਡਾ ਆਪਣਾ ਚੈਨਲ ਹੈ ਸਵਾਜੀ ਤੁਹਾਨੂੰ ਇਹ ਵੇਖੋ ਤੁਸੀਂ ਉਹ ਸਜਾਦ ਰੇਦ ਦੇ ਚੈਨਲ ਤੇ ਕੰਮ ਕਰਦੇ ਤੁਹਾਨੂੰ ਮੈਂ ਹੀ ਫੋਨ ਕਰਕੇ ਕਿਹਾ ਕਿ ਸਵਾਜੀ ਆਪਣਾ ਚੈਨਲ ਬਣਾਓ ਜਿੰਨੀ ਸਪੋਰਟ ਹੋਈ ਤੁਸੀਂ ਤੁਹਾਨੂੰ ਪਰਦੇਸ ਤੇ ਬਹਿ ਕੇ ਫੁੱਲ ਸਪੋਰਟ ਕਰਾਂਗੇ ਇਹ ਤੁਹਾਡੀ ਮੁਹੱਬਤ ਹੈ ਅਸੀਂ ਤਾਂ ਤੁਹਾਡੀ ਵੀਡੀਓ ਤੋਂ ਨਾ ਬੰਦਿਆਂ ਨੂੰ ਲਾਤਾ ਜਿਨ੍ਹਾਂ ਨੂੰ ਟਰਾਂਸਪੋਰਟ ਦਾ ਪਤਾ ਨਹੀਂ ਹੈ ਮੇਰੇ ਦੋਸਤ ਨੇ ਨਾ ਠੀਕ ਹੋਣਾ ਮੈਂ ਕਿਹਾ ਯਾਰ ਤੁਸੀਂ ਵੀਡੀਓ ਇੱਕ ਵਾਰੀ ਵੇਖਿਆ ਕਰੋ ਠੀਕ ਉਹ ਵੇਖਦਿਆਂ ਵੇਖਦਿਆਂ ਹੁਣ ਉਹਨਾਂ ਨੂੰ ਮਜ਼ਾ ਆਉਣ ਲੱਗ ਗਿਆ ਉਹ ਕਹਿੰਦੇ ਨੇ ਯਾਰ ਅਸੀਂ ਵੇਖਦੇ ਹਾਂ ਨਾਲੇ ਪਾਕਿਸਤਾਨ ਦੇ ਸਾਰੇ ਇਲਾਕੇ ਵੇਖ ਲਈਦੇ ਨੇ ਨਾਲੇ ਇਲਮ ਵਿੱਚ ਇਜ਼ਾਫਾ ਆ ਜਾਂਦਾ ਖਰਬੂਜ਼ਾ ਕਿੱਥੋਂ ਲੋਡ ਹੁੰਦਾ ਕੇਲਾ ਕਿੱਥੋਂ ਲੋਡ ਹੁੰਦਾ ਅੰਬ ਕਿੱਥੋਂ ਆਉਂਦਾ ਸੇਬ ਕਿੱਥੋਂ ਆਉਂਦਾ ਤੇ ਉਹ ਫਿਰ ਵੀਡੀਓ ਲੜਕੇ ਵੇਖਦੇ ਨੇ ਬਈ ਅਲੀ ਸ਼ੇਰ ਤਾਂ ਦਿਲ ਤੋਂ ਸ਼ੁਕਰੀਆ ਅਦਾ ਕਰੇ ਨੇ ਤੁਹਾਡਾ ਔਰ ਤਮਾਮ ਮੇਰੇ ਦੋਸਤ ਜਿੰਨੇ ਪਰਦੇਸ ਬੈਠੇ ਨੇ ਉਹਨਾਂ ਵਾਸਤੇ ਮੈਂ ਦੁਆ ਕਰਦਾ ਔਰ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਅੱਲਾਹ ਪਾਕ ਤਮਾਮ ਪਰਦੇਸੀਆਂ ਨੂੰ ਤੇਰਾ ਆਪਣੀ ਹਿਫਜ਼ੋ ਮਾਨ ਚ ਰੱਖੇ ਆਮੀਨ ਸਾਰੇ ਰੋਜ਼ੀ ਦੀ ਖਾਤਰ ਆਪਣਾ ਮੁਲਕ ਛੱਡ ਕੇ ਜਾਂਦੇ ਨੇ ਪਰਦੇਸਾਂ ਠੀਕ ਹੋ ਗਿਆ ਤੁਸੀਂ ਹੁਣ ਕੰਮ ਕਾਜ ਕਰਾਓ ਇਹਦਾ ਕੱਢੀ ਦਾ ਸੀ ਕੰਮ ਮੈਂ ਵੀ ਮਾਸ਼ਾਅੱਲਾ ਲੱਭਦਾ ਅਗਰ ਕੋਈ ਮਿਲਦਾ ਠੀਕ ਹੈ ਨਹੀਂ ਤੇ ਮੈਂ ਤੇ ਸ਼ਾਮੀ ਖਾਲੀ ਨਿਕਲ ਜਾਣਾ ਚਲੋ ਅੱਲਾਹ ਪਾਕ ਖੈਰ ਕਰੇ ਫਿਰ ਬਾਕੀ ਰੱਬ ਤੇ ਕਰਾਂਗੇ ਸੈਂਡ ਵਿੱਚ ਫਿਰ ਮੁਲਾਕਾਤ ਹੋਵੇ ਅਸੀਂ ਵੀ ਇਨਸ਼ਾਅੱਲਾ ਇਹ ਗੱਡੀ ਦਾ ਕੰਮ ਹੋ ਗਿਆ ਤਾਂ ਕੋਈ ਮਾਲ ਬਣਦਾ ਠੀਕ ਹੈ ਤੇ ਫਿਰ ਅਸੀਂ ਵੀ ਆਏ ਤੁਹਾਡੇ ਕੋਲ ਠੀਕ ਹੋ ਗਿਆ ਇਨਸ਼ਾਅੱਲਾ ਮੁਲਾਕਾਤ ਰਸਤੇ 'ਚ ਕਰਾਂਗੇ ਜੀ ਓਕੇ ਜੀ ਸਾਜੀ ਮਿਹਰਬਾਨੀ ਕਾਮਯਾਬੀ ਦੇਵੇ ਅੱਧੀ ਬਾਦਸ਼ਾਹੀ ਦੇਵੇ ਜੀ ਉਸਤਾਦ ਉਸਤਾਦ ਇਲਿਆਸ ਵਾਸਤੇ ਮੈਂ ਤਾਂ ਦਿਲ ਤੋਂ ਦੁਆ ਕਰਦਾ ਬਿਲਕੁਲ ਘੱਟ ਲੱਭਦੇ ਨੇ ਇਹਦੇ ਕੋਈ ਸ਼ੱਕ ਨਹੀਂ ਕੋਈ ਸ਼ੱਕ ਨਹੀਂ ਇਹ ਜੀ ਗੱਡੀ ਹੈ ਬਾਈ ਅਲੀ ਸ਼ੇਰ ਦੀ ਸਵਾਜੀ ਕੰਮ ਸ਼ੰਮ ਕਰਾ ਰਹੇ ਜ਼ਰਾ ਲੀਕਿੰਗ ਸ਼ੀਕਿੰਗ ਸੀ ਠੀਕ ਨਾ ਚੈਨ ਦਾ ਜਨਾਬ ਜਿਹੜਾ ਜੈਨ ਲੀਕ ਸੀ ਉੱਥੇ ਟੈਪਟ ਕਵਰ ਦਾ ਜੈਨ ਲੀਕ ਸੀ ਚਲੋ ਦੇਖਭਾਲ ਹੋ ਗਈ ਉੱਧਰੋਂ ਟਾਈਮ ਦੇ ਮਾਲ ਚੱਲਦੇ ਪਏ ਨੇ ਅੱਲਾ ਕਰਮ ਕਰੇ ਰੇਡੀਏਟਰ ਥੋੜਾ ਜਿਹਾ ਲੀਕ ਸੀ ਉਹ ਵੀ ਮੈਂ ਜ਼ਰਾ ਇੱਕ ਵਾਰੀ ਕੰਮ ਹੋ ਜਾਵੇ ਸਹੀ ਸਹੀ ਹੋ ਗਿਆ ਅੱਲਾ ਕਰਮ ਕਰੇਗਾ ਇਨਸ਼ਾ ਅੱਲਾ ਹੋਰ ਗੱਡੀ ਨੂੰ ਕੋਈ ਮਸਲਾ ਨਹੀਂ ਸ਼ੁਕਰ ਹੈ ਅੱਲਾ ਦਾ ਸੋਕੀਆ ਕੰਮ ਸਹੀ ਹੈ ਤੇ ਭਾਈ ਜਾਨ ਰਿਡੀਵੇਬਿਲਟੀ ਇਹ ਕਿਰਾਇਆ ਨੂੰ ਲਏ ਕਿੱਥਾਂ ਲਿਖਾ ਹੋਇਆ ਕਿਰਾਇਆ 27,000 ਇਹ 27,000 ਦੇ ਵਿੱਚੋਂ ਬਾਈ ਜਾਨ 2200 ਰੁਪਇਆ ਹੂੰ ਗਿਣ ਗਿੱਧੇ 1300 ਰੁਪਇਆ ਪੁਲਿਸ ਵਾਲੇ ਗਿਣ ਸਨ 700 ਰੁਪਇਆ ਇਨਾਮ ਗਿਣ ਸਨ ਅਤੇ 500-700 ਉੱਥਾਂ ਇਨਾਮ ਗਿਣ ਸਨ ਪਿੱਛੋਂ ਬਾਈ ਸੀ 20,000 ਰੁਪਇਆ ਟੋਟਲ ਅਤੇ ਕਮ ਅਜ਼ ਕਮ 11-12 ਟਨ ਵਜ਼ਨ ਹੋ ਸੀ ਅਤੇ ਇਹ ਗੱਡੀ ਵਹਿੰਦੀ ਪਈ ਵੇ 27,000 ਰੁਪਏ ਨਾਲ ਤਲਹਾਰ ਜੀ ਜਨਾਬ ਬਿਲਟੀ ਤੁਸੀਂ ਡਿੱਠੀ ਹੈ ਇਹ 27,000 ਰੁਪਏ ਦੇ ਵਿੱਚ ਇਵੇਂ ਸਮਝ 2200 ਅੱਡੇ ਤੱਕ ਗਿਆ 1300-1500 ਪੁਲਿਸ ਤੱਕ ਗਿਆ ਗੱਡੀ ਸ਼ਹਿਰ ਵਿੱਚ ਹੀ ਲੋਡ ਕਰਨ ਪੈਸੇ ਦੇ ਤੇ ਵਹਿੰਦੀ ਹੈ ਅਤੇ ਨਿਕਲਦੀ ਹੈ ਕਿਉਂਕਿ ਰਾਤੀ 11 ਵਜੇ ਸ਼ਹਿਰ ਖੁੱਲ੍ਹਦੇ ਅਤੇ ਜਨਾਬ 500 ਇਹ 600-700-500 ਇਨਾਮ ਗਿਣ ਸਨ 500-700 ਉੱਥਾਂ 1000-1200 ਇਹ ਲੱਗ ਵੇ ਸੀ 1500 ਪੁਲਿਸ ਦਾ 2200 ਰੁਪਇਆ ਇੱਥਾਂ
ਵਿੱਚ ਬੈਸੀ ਉਹ 20,000 ਰੁਪਇਆ 20,000 ਰੁਪਇਆ ਡੀਜ਼ਲ ਹੀ ਪੂਰਾ ਨਹੀਂ ਥੀਂਦਾ, ਟੋਲ ਪਲਾਜ਼ੇ ਰੋਟੀਆਂ ਪੂਰੀਆਂ ਨਹੀਂ ਥੀਆਂ, ਏਡੂ ਡੀ ਮਾਲ ਚਾਹ ਕੇ 12 ਟਨ ਵਧੀ ਰਹਾ ਸੀ, ਇਹ ਕਿਰਾਇਆ ਮਿਲੇ ਅਤੇ ਬਾਈ ਜਾਨ ਮੈਂ ਤਾਂ ਗੱਡੀ ਲਾਈ ਕਹਿ ਨਹੀਂ, ਮੈਂ ਬੈਠਾ ਦੀ ਆ ਸੁਚੇਂ ਦਾ ਬੈਠਾ ਵੀ ਕਿਆ ਕਰਾਂ, ਅੱਲਾ ਮਾਲਕ ਹੈ ਇਜਾਜ਼ ਬਾਈ ਦੀ ਗੱਡੀ ਲਾਈਏ ਤਾਂ ਹੁਣ ਵੇਸੀ 1 ਵਜੇ ਤੋਂ ਬਾਅਦ ਲੋਡ ਕਰਨ, ਲੋਡ ਕਰਕੇ ਨਿਕਲ ਸੀ ਅਤੇ ਮੈਂ ਇਹਦੇ ਨਾਲ ਖਾਲੀ ਵੇਸਾਂ ਸਿੰਧ, ਮੈਂ ਨਹੀਂ ਲੜਿੰਦਾ ਇਹ ਵੀ 22,000 ਦਾ ਮਾਲ। ਪਿਛਲੇ ਚੱਕਰ ਮੈਂ ਖਾਲੀ ਗਿਆ ਉਹ ਤੋਂ ਪਿਛਲੇ ਫੱਟੀ ਠੱਠੇ ਦੀ ਲੜ ਕੇ ਗਿਆ, 70,000 ਰੁਪਏ ਦਾ ਡੀਜ਼ਲ ਗੱਡੀ ਫੱਟੀ ਥੱਲੇ ਫਾਲਤੂ ਪੀਤੇ, ਖਾਲੀ ਵੰਜਣੇ 70,000, 70 ਲੀਟਰ 70 ਲੀਟਰ 70 ਲੀਟਰ ਗਾਟ ਪੀਤੇ ਸੀ ਅਤੇ ਬਾਈ ਜਾਨ ਉਹ 70 ਲੀਟਰ ਡੀਜ਼ਲ ਬਚਵੇ ਸੀ, 2-3 ਦਿਨ ਦਾ ਰੋਟੀ ਖਰਚਾ ਬਚ ਵੇਂਦੇ ਅਤੇ ਬਾਈ ਜਾਨ ਮਾਰਕੀਟ ਤਾਂ ਪਰੂ 20,000 ਡੱਠੀ ਖੜੀ ਹੈ। ਚਲੋ ਪਿਛਲੇ ਚੱਕਰ 70 ਬਚਾ, ਇਹ ਚੱਕਰ 50 ਬਚਵੇ ਸੀ, ਸੋਚ ਸਮਝ ਕੇ ਹੁਣ ਡੂਡੀ ਗਾਲ ਕੇ ਅਤੇ ਹੁਣ ਵੱਲ ਮੈਂ ਖਾਲੀ ਟੁਰਨ ਦੀ ਸੋਚੀ ਬੈਠਾ, ਦੁਆ ਕਰਾਏ ਅੱਲਾ ਖਟਵੇ ਸੀ। ਇਹ ਤੋਂ ਜੀ ਮੈਂ ਰਵਾਨਾ ਥੀ ਸਾਂ ਹੈਦਰਾਬਾਦ ਤੱਕ ਸੁਚੇਂ ਦਾ ਵੇਸਾਂ, ਹੈਦਰਾਬਾਦ ਵੰਜ ਕੇ ਮੈਂ ਇਹ ਫੈਸਲਾ ਕਰਨੇ ਹੈਦਰਾਬਾਦ ਤੋਂ ਪਰਾਂ ਮਰਚ ਦੇ ਵੰਜਾਂ ਜਾਂ ਇਡੇ ਖਰਬੂਜ਼ੇ ਦੇ ਵੰਜਾਂ, ਤਲਾਰ ਵਾਲੇ ਪਾਸੇ ਵੇਸਾਂ ਦਾ ਖਰਬੂਜ਼ਾ ਹੈ, ਠੱਠੇ ਬਦੀਨ ਵਾਲੇ ਪਾਸੇ, ਠੱਠੇ ਵਾਲੇ ਪਾਸੇ ਵੇਸਾਂ ਤਾਂ ਮਰਚ ਹੈ। ਮਰਚ ਦਾ ਕਿਰਾਇਆ 70,000, 1,70,000 ਮੁਲਤਾਨ ਦਾ ਦੱਸੇ ਦੇ ਬੈਠਣ, ਖਰਬੂਜ਼ੇ ਦਾ 1,70,000 ਫੈਸਲਾਬਾਦ ਦਾ ਦੱਸੇ ਦੇ ਬੈਠਣ। ਇਹ ਹੈਦਰਾਬਾਦ ਵੰਜ ਕੇ ਹੀ ਮੈਂ ਫੈਸਲਾ ਕਰੇ ਸਾਂ ਕਿ ਮੈਂ ਕਿਆ ਲੋਡ ਕਰਨੇ, ਜੋ ਵੀ ਮਾਲ ਲੋਡ ਕਰੇ ਸਾਂ ਇਨਸ਼ਾਅੱਲਾ ਅੱਲਾ ਤਾਲਾ ਰੋਜ਼ੀ ਦੇਵਣ ਵਾਲਾ ਹੈ, ਅੱਲਾ ਗਫੂਰ ਰਹੀਮ ਹੈ। ਇਜਾਜ਼ ਬਾਈ ਤੁਸਾਂ ਦਾ ਵੱਲ ਲੋਡ ਕਰੋ ਅਤੇ ਜਿਵੇਂ ਉਹ ਤੋਂ ਨਿਕਲਾ ਹੈ ਮੇਰੇ ਨਾਲ ਰਾਬਤਾ ਕਰਾਇਆ, ਮੈਂ ਰਸਤੇ 'ਚ ਕਹੀਂ ਦਾ ਵਧਾ ਹੋਸਾਂ, ਅੱਗੇ ਤੁਹਾਡੀ ਇੰਤਜ਼ਾਰ ਕਰੇ ਸਾਂ, ਠੀਕ ਹੈ। ਇਹ ਤੂੰ ਹੈਦਰਾਬਾਦ ਤੱਕ ਇਕੱਠੇ ਜੁਲਸੂ, ਅਗਰ ਖਰਬੂਜ਼ੇ ਤਾਂ ਗਿਓ ਸੇ ਤਾਂ ਇਕੱਠੇ ਆਏ, ਅਤੇ ਕਿਉਂਕਿ ਤੁਹਾਡਾ ਤਾਂ ਮਾਲ ਹੀ ਉਡਾ ਹੁੰਦਾ, ਤੁਸੀਂ ਖਰਬੂਜ਼ਾ ਹੀ ਲੋਡ ਕਰੇ ਸੋ। ਅਗਰ ਮੈਂ ਤੂੰ ਹੈਦਰਾਬਾਦ ਤੋਂ ਮਹਾਰਾਜ ਦੇ ਉੱਤੇ ਗਈ ਹੋਮ ਤਾਂ ਤੁਸੀਂ ਖਰਬੂਜ਼ਾ ਲੱਡ ਕੇ ਨਿਕਲ ਸੋ, ਮੈਂ ਮਹਾਰਾਜ ਲੱਡ ਕੇ ਨਿਕਲ ਸਾਂ, ਵੱਲ ਤਾਂ ਇਕੱਠੇ ਤੀ ਵੇਸੋ, ਯਾਨੀ ਕਿ ਮੁਲਤਾਨ ਸਾਡਾ ਟਾਰਗੇਟ ਇਕੱਠੇ ਦਾ ਹੈ। ਮੈਂ ਕੋਸ਼ਿਸ਼ ਕਰ ਜਾਣੀ ਹੈ ਜੁਮੇ ਰਾਤ ਤੱਕ, ਮੈਂ ਘਰ ਆਵਣੇ ਮੈਂ ਕੋਈ ਕੰਮ ਹੈ, ਠੀਕ ਹੈ, ਤਾਂ ਮਹਾਰਾਜ ਪੈਸਾ ਦਾ ਮੈਂ ਜੁਮੇ ਰਾਤ ਹਟਾ ਸਾਂ, ਜੇ ਪੈਸਾ ਖਰਬੂਜ਼ਾ ਤਾਂ ਵੱਲ ਫੈਸਲਾਬਾਦ ਵੰਜਣਾ ਪੋਸੀ ਵੱਲ ਮੈਂ ਨਹੀਂ ਆ ਸਕਦਾ, ਤੁਸਾਂ ਜਿਹੜਾ ਇਹਨਾਂ ਹੁਣ 1 ਵਜੇ ਤੋਂ ਬਾਅਦ ਤੁਸਾਂ ਰਵਾਨੇ ਥੀ ਵਿਆ, ਇਹ ਰਸਤਾ ਮੈਂ ਤੁਹਾਨੂੰ ਸਮਝੇ ਸਾਂ ਜੀ। ਬਾਈ ਜਾਨ ਇਹ ਤੁਸੀਂ ਡੇਦੇ ਕੜੇ ਵੇ ਮੁਕੰਮਲ ਸਾਡੀਆਂ ਵੀਡੀਓ ਟਰਾਂਸਪੋਰਟ ਦੇ ਜੋ ਵੀ ਸੂਰਤ ਹਾਲ ਹੈ, ਜੋ ਵੀ ਘਾਟੇ ਨਫੇ ਨੇ ਅਸਾਂ ਤੁਹਾਨੂੰ ਅਗਾਹ ਕਰਿੰਦੇ ਕੜੇ, ਜਿਹੜੇ ਵੀ ਸਾਡੇ ਦੋਸਤ ਟਰਾਂਸਪੋਰਟ 'ਚ ਆਉਣਾ ਚਾਹੁੰਦੇ ਨੇ, ਅਗਰ ਉਹ ਸਾਡੇ ਨਾਲ ਰਾਬਤਾ ਕਰੇ ਸਨ ਤਾਂ ਉਮੀਦ ਕਰੇ ਨੇ ਨੁਕਸਾਨ ਉਹਨਾਂ ਦਾ ਬਚ ਸੀ, ਮਗਰ ਟਰਾਂਸਪੋਰਟ ਅਤੇ ਕੰਮ ਦੇ ਵਿੱਚ ਹਰ ਆਉਣ ਵਾਲਾ ਬੰਦਾ ਨੁਕਸਾਨ ਕਰੇ ਦਾ ਕੜੇ, ਠੀਕ ਹੈ ਜਨਾਬ। 6 ਮਹੀਨੇ ਸਾਲ ਦੇ ਵਿੱਚ ਉਹ 20-25 ਲੱਖ ਰੁਪਇਆ ਹਰ ਕੇ ਅਤੇ ਛੁੱਟੀ ਕਰ ਵੇਂਦੇ, ਅਤੇ ਇਵੇਂ ਅੱਛੀਆਂ ਅੱਛੀਆਂ ਵੀਡੀਓ ਅੱਛੀਆਂ ਅੱਛੀਆਂ ਮਲੂਮਾਤਾਂ ਇਹ ਜੋ ਵੀ ਸਿਸਟਮ ਹੈ ਅਸਾਂ ਗਿਣ ਕੇ ਦੋਸਤਾਂ ਦੇ ਹਾਜ਼ਰ ਥੀਂਦੇ ਰਾਸੂ, ਇਨਸ਼ਾਅੱਲਾ ਤਾਮਨ ਕਰੇ ਸੂੰ, ਜੋ ਵੀ ਸਾਡੇ ਕੋਲ ਉੱਥੇ ਆਇਆ ਅਸਾਂ ਨਵੇਂ ਆਉਣ ਵਾਲੇ ਦੋਸਤਾਂ ਨਾਲ ਤਾਮਨ ਜ਼ਰੂਰ ਕਰੇ ਸੂੰ, ਆਪਣੇ ਪਰਦੇਸੀ ਬਿਰਾਵਾਂ ਨਾਲ। ਹੁਣ ਤੁਸੀਂ ਸਾਗੋ ਇਜਾਜ਼ਤ ਦਿਓ, ਜ਼ਿੰਦਗੀ ਰਹੀ ਤਾਂ ਆਉਣ ਵਾਲੀ ਵੀਡੀਓ ਦੇ ਵਿੱਚ ਮਿਲ ਸੂੰ, ਅੱਲਾ ਹਾਫਿਜ਼।